ਸ੍ਰੀਕਾਲ ਜੀ, ਅੱਜ ਦੇ ਕਾਂਡ ਦੇ ਵਿੱਚ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਅੱਜ ਜੋ ਬਿਰਧ ਆਸ਼ਰਮ ਗੁਰਸੇਵਕ ਸਿੰਘ ਹੋਣ ਲਖਾ ਨੂੰ ਚਲਾਇਆ ਜਾ ਰਿਹਾ ਹੈ, ਅੱਜ ਅਸੀਂ ਉਹਨਾਂ ਨਾਲ ਮੁਲਾਕਾਤ ਕਰਾਂਗੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਤੁਹਾਡੇ ਮਨ 'ਚ ਕਿਵੇਂ ਫੁਰਮਾ ਫੁਰਿਆ ਕਿ ਬਿਰਧ ਆਸ਼ਰਮ ਹੀ ਖੋਲ੍ਹਣਾ ਚਾਹੀਦਾ ਹੈ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਗੁਰਸੇਵਕ ਸਿੰਘ ਸਾਨੂੰ ਸਾਡੇ ਦਰਸ਼ਕਾਂ ਨੂੰ ਵੀ ਦੱਸੋ ਕਿ ਅੱਜ ਬਿਰਧ ਆਸ਼ਰਮ ਖੋਲ੍ਹਿਆ ਹੈ, ਦੇਖੋ ਜੀ, ਅੱਜ ਦੀ ਇੱਕ ਸਮਾਜ ਦੇ ਵਿੱਚ ਲੋੜ ਹੈ, ਕਿਉਂਕਿ ਬੱਚੇ ਆਪਣੇ ਮਾਂ ਬਾਪਾਂ ਨੂੰ ਨਹੀਂ ਪੁੱਛਦੇ। ਉਹ ਵਿਚਾਰੇ ਜਿਨ੍ਹਾਂ ਨੇ ਆਪਣੀ ਮਿਹਨਤ ਦੀ ਕਮਾਈ ਕਰਕੇ ਬੱਚਿਆਂ ਨੂੰ ਪਾਲ ਕੇ ਵੱਡਾ ਕਰਿਆ, ਪੜ੍ਹਾਇਆ ਲਿਖਾਇਆ, ਉਸ ਤੋਂ ਬਾਅਦ ਉਹ ਮਾਂ ਬਾਪਾਂ ਨੂੰ ਘਰ ਤੋਂ ਕੱਢ ਦਿੰਦੇ ਨੇ, ਤਾਂ ਉਹਨਾਂ ਨੂੰ ਵੀ ਰਹਿਣ ਦੀ ਜਗ੍ਹਾ ਜ਼ਰੂਰੀ ਹੈ। ਇਸ ਕਰਕੇ ਮੇਰੇ ਮਨ 'ਚ ਆਇਆ ਕਿ ਨਹੀਂ, ਇੱਕ ਬਹੁਤ ਵੱਡਾ ਉਪਰਾਲਾ ਜੀ ਕੀਤਾ ਜਾਵੇ, ਅਤੇ ਅੱਜ ਸਾਰੀ ਸੰਗਤ ਦੇ ਸਹਿਯੋਗ ਨਾਲ ਅਸੀਂ ਉਪਰਾਲਾ ਕੀਤਾ ਜੀ, ਜੋ ਕਿ ਧੰਨਾ ਭਗਤ ਬਿਰਧ ਆਸ਼ਰਮ ਅਤੇ ਐਜੂਕੇਸ਼ਨ ਚੈਰੀਟੇਬਲ ਸੁਸਾਇਟੀ ਦਾ ਸ਼ੁਭਾਰੰਭ ਉਦਘਾਟਨ ਕਰਵਾਇਆ ਕੱਲ੍ਹ, ਅਤੇ ਅੱਗੇ ਅਸੀਂ ਇੱਕ ਪੜ੍ਹਾਈ ਦਾ ਵੀ ਜੋ ਬੱਚਿਆਂ ਨੂੰ ਜਿਹੜੇ ਮਾਂ ਬਾਪ ਬੱਚਿਆਂ ਨੂੰ ਨਹੀਂ ਪੜ੍ਹਾ ਪਾਉਂਦੇ, ਉਹਨਾਂ ਦੀ ਪੜ੍ਹਾਈ ਦਾ ਉਪਰਾਲਾ ਕਰਨ ਲੱਗੇ ਹਾਂ ਜੀ, ਉਹ ਸਕੂਲ ਸਾਡੇ ਕੋਲ ਖੁੱਲ੍ਹ ਰਹੇ ਹਾਂ। ਅਤੇ ਤੁਸੀਂ ਬਿਰਧ ਆਸ਼ਰਮ ਦੇ ਵਿੱਚ ਹੁਣ ਤੱਕ ਤੁਹਾਡੇ ਕੋਲ ਕਿੰਨੇ ਕੁ ਬਜ਼ੁਰਗ ਆ ਗਏ? ਦੇਖੋ ਜੀ, ਸਾਡੇ ਕੋਲ ਬਜ਼ੁਰਗ ਹਲੇ ਤੱਕ ਤਾਂ 2 ਹੋਏ ਆਏ ਜੀ, ਬਾਕੀ ਜੋ ਜਿਵੇਂ ਸੰਗਤਾਂ ਨੂੰ ਪਤਾ ਲੱਗੇਗਾ ਅੱਗੇ ਸਾਡੇ ਕੋਲ, ਅਸੀਂ ਬੇਨਤੀ ਕਰਦੇ ਹਾਂ ਕਿ ਛੱਡ ਕੇ ਜਾਓ, ਤੁਹਾਨੂੰ ਕਿਤੇ ਵੀ ਕੋਈ ਬਜ਼ੁਰਗ ਦਾ ਪਤਾ ਲੱਗਦਾ ਤਾਂ ਸਾਡੇ ਕੋਲ ਭੇਜੋ। ਸਾਡੇ ਇੱਥੇ ਕੋਈ ਇਹ ਨਹੀਂ ਹੈਗਾ ਕਿ ਅਸੀਂ ਕੋਈ ਪੈਸਾ ਲੈਣਾ ਵੀ ਅਸੀਂ ਬਜ਼ੁਰਗਾਂ ਨੂੰ ਛੱਡਣ ਦਾ, ਕੋਈ ਇੱਥੇ ਜਮ੍ਹਾਂ ਕਰਨ ਦਾ ਕੋਈ ਪੈਸੇ ਲਵਾਂਗੇ। ਜਿਹੜੇ ਬਜ਼ੁਰਗ ਲੋਕਾਂ ਨੂੰ ਰਵਾਜ ਦਾ ਕੋਈ ਲਹਿਰ ਆਉਂਦਾ ਧਰਮ ਦਾ, ਤੁਸੀਂ ਉਹਨਾਂ ਨੂੰ ਕਿਵੇਂ ਭੇਜਦੇ, ਕਿਸ ਤਰੀਕੇ ਨਾਲ ਭੇਜੋ? ਜੇ ਸਾਡੇ ਕੋਲ ਕੋਈ ਲੈਣ ਆਉਂਦਾ ਜੀ, ਅਸੀਂ ਉਹਨਾਂ ਤੋਂ ਬਕਾਇਦਾ ਲਿਖ ਕੇ ਲਵਾਂਗੇ ਕਿ ਕੱਲ੍ਹ ਨੂੰ ਉਹ ਬਜ਼ੁਰਗਾਂ ਨੂੰ ਤੰਗ ਨਾ ਕਰਨ, ਉਹਨਾਂ ਨੂੰ ਫਿਰ ਉਹਨਾਂ ਨੂੰ ਧੱਕੇ ਖਾਣ ਵਾਸਤੇ ਛੱਡਣ, ਉਹਨਾਂ ਦੀ ਸੇਵਾ ਕਰਨ। ਜੇ ਅਗਰ ਉਹ ਸਾਨੂੰ ਲਿਖ ਕੇ ਦਿੰਦੇ ਆ ਤਾਂ ਅਸੀਂ ਉਹਨਾਂ ਨੂੰ ਨਾਲ ਭੇਜਾਂਗੇ ਜੀ। ਇਹ ਸਾਡੇ ਗੁਰਸੇਵਕ ਸਿੰਘ ਹੋਣ ਲੱਗਾ, ਜਿਨ੍ਹਾਂ ਨੇ ਬਿਰਧ ਆਸ਼ਰਮ ਨੂੰ ਚਲਾ ਕੇ ਬਜ਼ੁਰਗਾਂ ਦੇ ਮਾਨਸਿਕਤਾ ਦਾ ਵਧਾਇਆ, ਅਤੇ ਜਿਹੜੇ ਵੀ ਇੱਥੇ ਬਜ਼ੁਰਗ ਘਰੋਂ ਕੱਢ ਦਿੱਤੇ ਜਾਂਦੇ ਆ, ਇਹ ਉਹਨਾਂ ਨੂੰ ਸਵਾਲਦੇ ਆ, ਅਤੇ ਫਿਰ ਆਪਾਂ ਕਿਸੇ ਹੋਰ ਬਿਰਧ ਆਸ਼ਰਮ ਜਾ ਕੇ ਪਤਾ ਕਰਾਂਗੇ ਕਿ ਆ ਵੀ ਕਿੰਨੇ ਕੁ ਬਜ਼ੁਰਗ ਸਿੱਧੇ ਸਵਾਲ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸ਼ੁਭ ਨਾਮ? ਸੁਰਜੀਤ ਸਿੰਘ ਸੰਧੂ। ਸੰਧੂ ਸਾਹਿਬ, ਤੁਹਾਨੂੰ ਕਿੰਨੇ ਮਹੀਨੇ ਹੋ ਗਏ ਆਏ? ਅਤੇ ਤੁਹਾਡੀ ਉਰੇ ਸੇਵਾ ਕਿਉਂ ਜ਼ਰੂਰੀ ਹੈ? ਇਹ ਪਰਿਵਾਰ ਵਰਗ ਲੱਗ ਰਿਹਾ ਜਾਂ ਉਸ ਤੋਂ ਹੋਰ ਕੁਛ ਲੱਗ ਰਿਹਾ? ਨਹੀਂ, ਪਰਿਵਾਰ ਵਰਗਾ ਹੀ ਲੱਗ ਰਿਹਾ ਜੀ ਮੈਨੂੰ। ਮੇਰਾ ਆਪਣਾ ਪਰਿਵਾਰ ਹੈ ਨਹੀਂ ਗਾ ਕੋਈ ਵੀ, ਬਿਲਕੁਲ ਦੁਨੀਆਂ 'ਚ ਕੋਈ ਵੀ ਨਹੀਂ ਹੈਗਾ, ਅਤੇ ਮੇਰੀ ਇਹ ਬਹੁਤ ਸੇਵਾ ਕਰ ਰਹੇ ਨੇ, ਮੈਨੂੰ ਕਿਸੇ ਕਿਸਮ ਦੀ ਕੋਈ ਤਕਲੀਫ ਨਹੀਂ ਇੱਥੇ, ਅਤੇ ਮੈਨੂੰ ਐਂ ਲੱਗਦਾ ਜਿਵੇਂ ਮੈਂ ਘਰ ਵਰਗਾ ਹੀ ਲੈ ਰਿਹਾ ਆਪਣੇ।